ਉਹ ਲਿਖਣ ਨੂੰ ਤਾਂ ਕੀ ਇੱਥੇ ਫੇਰ ਲਿਖ ਦੀ ਲਿਖਦਾ ਬਾਅਦ ਦੇ ਵੇ ਪਹਿਲਾਂ ਲੈ ਲੈ ਗਿੱਲਾ ਉਰੇ ਆ ਜਾ ਉਰੇ ਆ ਜਾ ਉਰੇ ਹਾਂ ਗਿੱਲਾ ਬਈ ਕੀ ਕਹਿਣਾ ਚਾਹੁੰਦਾ ਤੈਨੂੰ ਤਿੰਨ ਚਾਰ ਦਿਨ ਹੋ ਗਏ ਕੈਨੇਡਾ ਤੋਂ ਇਹਨੂੰ ਕਿਵੇਂ ਚੱਲ ਰਿਹਾ ਪ੍ਰੋਗਰਾਮ खिच के सैर कर दो की विचार है बई छोड़े आप किन्ना चिर इत्थे बैठ सकदे आ वेरी गुड ठीक है मान लो भी जे अपन लोहड़ी लिया कणक बना इतने बढ़ सकते इतो उन्ना चर रह सकते हां हां जमीन सोनिया लगदियां इतिहास लिखा जा रहा फोन की लड़ाई है पले कख नहीं रहना जे अज तुसी पिंडां च बैठे जे जमीन ही ना पले रही हुण विच बंदे इत्थों भी कहिंदे भी असीं जाईए घरे ओह गल वखरी आ जिहड़ा मारे ओह आ ही जांदा आपणा काम पक्का हो गया ना जाओ दो दिन आपदा काम तां सवार के वापस भर आओ यार हां गिल्ला कहणा मंदिर च पर का काम करता ओहदे बारे जरूर जा तुसीं देखो पहला तां जिहड़ा इहनां ने सारा जोर ला लिया हुकूमतां ने धर्म दे नां ते पाड़न वास्ते हिंदू मुसलमान हिंदू सिख इहनां दा सारा जोर लाया वा दो मिंटां च इस संघर्ष ने ना मरिया मेट करता बाथरूम उत्थे बनाते कोई मसला ही नहीं जान जून वाली गल निकल कढ देवे सरकार दिमाग चो तुसी भी ये गल दिमाग चो कढ दिओ भी उत्थे प्रबंध नहीं उत्थे ये नहीं वो नहीं भाई इत्थे किसे लंगर दी किसे गल दी घाट लिफाफे भर भर के खंडे इथे तोड़ा नहीं पैना जिहड़ी गवर्नमेंट तो नानक दा लंगर है इह च घाटा नहीं किते हक दी कमाई दा कोई दो नंबर दी कमाई दा नहीं हैगा इह अपनी हक दी कमाई दा वा ਇਹ ਤੇ ਆਪਣੇ ਆਪਣੇ ਪੈਨਸ਼ਨ ਤੋਂ ਤੇ ਆਪਣੀ ਤਨਖਾਹ ਤੋਂ ਕੋ ਦੇ ਕੇ ਤੇ ਦੇਣ ਮੋਦੀ ਹੁਣੀ ਕਹਿੰਦੇ ਕੀ ਦਿੱਤਾ ਸਾਨੂੰ ਕੀ ਦੇ ਰਹੇ ਸਾਡੇ ਟੈਕਸ ਇਕੱਠੇ ਕਰਕੇ ਦੇ ਰਹੇ ਆ ਸਾਨੂੰ ਜੇ ਲੱਖ ਰੁਪਏ ਸਾਡਾ ਟੈਕਸ ਇਕੱਠਾ ਕਰਦੇ ਸਾਨੂੰ ਪੰਜ ਪੈਸੇ ਵੀ ਨਹੀਂ ਆ ਸਰਕਾਰ ਆ ਏਰੀਆ ਨਾ ਸਰਕਾਰ ਤੋਂ 100 ਸਾਲ ਚ ਨਹੀਂ ਰੱਜਿਆ ਸੀ ਕੁੱਖਾਂ ਕੱਢਤੀਆਂ ਲੋਕਾਂ ਦੇ ਇੱਥੇ ਰਹਿਣ ਵਾਲਿਆਂ ਦੀਆਂ ਹਾਂ ਹਾਂ ਇਹ ਤਾਂ ਰਾਜੀ ਹੋ ਜਾਣਗੇ ਇੱਥੇ ਸਰਕਾਰ ਚਾਹੁੰਦੀ ਹੈ ਬੇਲੇ ਇਹਨਾਂ ਦੇ ਯਾਰ ਜਾਂ ਕਿਤਰਾ ਜੇ ਸਰਕਾਰ ਦਾ ਕਰੇ ਸਾਡੇ ਕੋਲ 6-7 ਰੁਪਏ ਲੈ ਕੇ ਜਵਾਰ ਤੇ 150 ਰੁਪਏ ਕਿਲੋ ਆਟਾ ਵੇਚਣ ਦੇ ਆ खिच के सैर कर दो वीडियो रामदेव साडे को 20 रुपया दा की ओदे को केडीया गाइयां ने साडे को 20 रुपया दा दुध लिख दे 100 रुपया दी लस्सी वेचण दे ओदा पैक पढ़ के वेखो 50 रुपये तो घट 200 ग्राम की लस्सी नहीं है एक गिला लोहड़ी तक सारे लोगों नु कह दे गेड़ा लाओ आओ जाओ कोई चक्कर नहीं हां इधरों इधरों तभी ते चल हक क्यों नहीं दे रहे हां मुंडे नु इन्हां दी सेवा सेवा असल सेवा सोनू दिखाने आ देखो बाई वर्गे
देखो किन्नी मेहनत कर रहे आ भाई पिंड गोसलाने देखो आ देखो बंजा दी मेहनत ठीक है आ भाई मानसा तो आया गा दुकने चौकने जोश नाले भाई इत्थे पहुंच रहे ने पूरी हेल्प करा रहे ने चाहे सानू छे महीने चाहे साल बैठना पवे इतो जाते नहीं है वेरी गुड अस पक्के मोर्चे बना रहे हाँ बाई हूं पक्के उदे बैठे ने बाई उन्होंने पुछ के चलो बाई कख वध रहा कि घट रहा है ना एक बाई घाट नी आउण दिंदे आपदे कपड़े लैके आजो कल्ले खान पीन रहण पूरे सारे को दवांगे असीं आ देखो मंगा ले अज तरपाला ला रहे हां पैण दा प्रबंध सारा कुछ साडा पूरे आ बाकी रोज सानू वीर होनी मिलते ने गिल वीर होनी देखो कनेडा तो आके साडी पूरी हेल्प कर रहे ने रंधावा वीर आ रोज साडा ਇੱਥੇ ਮੁੰਡਿਆਂ ਦਾ ਹੌਸਲਾ ਵਧਾਉਂਦਾ 10 ਕਿਲੋਮੀਟਰ ਤੁਰ ਕੇ ਸਾਰੇ ਲੰਗਰਾਂ ਦਾ ਮੈਂ ਨਾ ਆਪ ਕਰਦੇ ਨੇ ਵੀਰ ਹੋਣੀ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਯਾਰ ਬਾਤ ਤਕੜੇ ਹੋ ਕੇ ਆਜੋ ਵੀਰ ਬਣ ਕੇ ਨਪਲਾਂਗੇ ਸਰਕਾਰ ਨੂੰ ਚੀਕ ਨਿਕਲੀ ਭਈਆ ਸਰਕਾਰ ਦੀ ਇਹ ਗੱਲ ਪੱਕੀ ਆ ਆਪਾਂ ਇਹ ਇੱਥੇ ਵੱਡੇ ਸਰਕਾਰ ਸਾਨੂੰ ਹਰਿਆਣੇ ਵਾਲੇ ਭਰਾ ਦੇ ਰਹੇ ਆ ਨਾ ਏਡੇ ਵੱਡੇ ਇਤਿਹਾਸ ਦਾ ਹਿੱਸਾ ਬਣਨਾ ਆਪਾਂ ਗਿੱਲਾ ਗਿੱਲਾ ਤੇਰੇ ਤੇ ਫਰਮਾਇਸ਼ ਆ ਰਹੀ ਆ ਨਵੇਂ ਗਾਣੇ ਦੇ ਦੋ ਬੋਲ ਸੁਣਾ ਨਵਾਂ ਗਾਣਾ ਕੱਲ ਨੂੰ ਆ ਜਾਣਾ ਤੇ ਦੋ ਬੋਲ ਆ ਗੱਲ ਉਹ ਨਹੀਂ ਯਾਰ ਆਪਾਂ ਨੂੰ ਗਾਣਾ ਪ੍ਰਮੋਟ ਕਰਨ ਦੀ ਆਪ ਹੀ ਸੁਣ ਲਿਓ ਗਾਣਾ ਦਾ ਨਹੀਂ ਯਾਰ ਇੱਥੇ ਆਜੋ ਵੀਰ ਬਣ ਕੇ ਜਿਹੜਾ ਨਹੀਂ ਮਾੜਾ ਆ ਇੱਕ ਦੀ ਲੈਣ ਤੇ ਪੁਰਾਣੇ ਦੀ ਸੁਣਾ ਦੇ ਕਿਹੜੀ ਮਰਜ਼ੀ ਸੁਣਾ ਦੇ ਖਾਲਿਸਤਾਨੀਆਂ ਦਾ ਜਾਂ ਕਿੱਦਾਂ ਕਿਵੇਂ ਕਿਵੇਂ ਬੋਲਦੇ ਸੀ ਅੱਜ ਉਹ ਮਜਬੂਰ ਹੋ ਗਏ ਨੇ ਉਹ ਵੀ ਆ ਕੇ ਸਾਡੇ ਤੋਂ ਇਹੋ ਜਿਹਾ ਡਿਬੇਟ ਲੈ ਗਿਆ ਵੀ ਹਾਂ ਗੱਲਬਾਤ ਬਣ ਗਈ ਹਰਿਆਣੇ ਵਾਲੇ ਵੀਰਾਂ ਦਾ ਕੀ ਕਹੀਏ ਵੀ ਕਿੰਨਾ ਕੁ ਦੇਣ ਨਹੀਂ ਦੇ ਸਕਦੇ ਆਪਾਂ ਉਹਨਾਂ ਦਾ ਸਵੇਰੇ ਲੱਸੀ ਵੀਰੇ ਕੁਆਂਟਲਾਂ ਦੇ ਹਿਸਾਬ ਨਾਲ ਕੁਆਂਟਲਾਂ ਦੇ ਹਿਸਾਬ ਨਾਲ ਦੁੱਧ ਪਾਣੀ ਸਾਨੂੰ ਸਾਰਾ ਕੁਝ ਲੜਦੀ ਪੂਰੀ ਪੂਰੀ ਸਾਨੂੰ ਹੈਲਪ ਕਰ ਰਹੇ ਨੇ ਇੱਕ ਗਿੱਲਾ ਇਧਰ ਲਾਈ ਮੜਿਆ ਗਿੱਲਾ ਜਿਹੜੀ ਆ ਬੱਸ ਭਰ ਕੇ ਆਈ ਸੀ ਆਪਾਂ ਉਹਨਾਂ ਨੂੰ ਮਿਲੇ ਹਾਂ ਜੀ ਬੱਸ ਵਾਲੇ ਨੂੰ ਮਿਲਿਆ ਯੂਪੀ ਤੋਂ ਬੱਸ ਭਰ ਕੇ ਆਈ ਆ ਬੁੜੀਆਂ ਬੰਦੇ ਬੱਚੇ ਉਹਨਾਂ ਦੇ ਨੌਜਵਾਨ ਦੋ ਬੱਸਾਂ ਦਾ ਕਾਫਲਾ ਤਿੰਨਾਂ ਦਾ ਕਾਫਲਾ ਸੀ ਉਹਨਾਂ ਦੇ ਇੱਕ ਮੂਹਰੇ ਸੀ ਉਹਦੇ ਤੇ ਭਾਈ ਦੋ ਮਗਰ ਆਈ ਜਾਂਦੀਆਂ ਨੇ ਤੇ ਪੱਕੇ ਜਗਾੜ ਲੈ ਕੇ ਆਏ ਨੇ ਆਉਂਦੇ ਉਹ ਪੰਜਾਬ ਪੰਜੂਬ ਦਾ ਸੰਘਰਸ਼ ਨਹੀਂ ਰਿਹਾ ਹੈ ਇਹ ਇੰਡੀਆ ਲੈਵਲ ਦਾ ਬਣ ਗਿਆ ਇੰਡੀਆ ਦਾ ਬਾਲ ਇਹਨਾਂ ਲੀਹਾਂ ਕ੍ਰਾਸ ਕਰਤੀਆਂ ਸੰਘਰਸ਼ ਨੇ ਇੱਕ ਸਭ ਤੋਂ ਵੱਡੀ ਗੱਲ ਤੁਹਾਨੂੰ ਅੱਜ ਦੱਸਦਾ ਮੈਂ ਪਹਿਲਾਂ ਆਪਾਂ ਇੱਥੇ ਦੇਖਦੇ ਸੀ ਵੀ ਆਪਣੇ ਮਾਤਾ ਭੈਣਾਂ ਦੀ ਗਿਣਤੀ ਘੱਟ ਸੀਗੀ ਅੱਜ ਆਪਣੇ ਲੰਗਰ 'ਚ ਮੈਂ ਕਹਿੰਦਾ ਕੋਈ ਅੰਤੀ ਨਹੀਂ ਪੈਂਦੀ ਮਾਤਾ ਭੈਣਾਂ ਬੰਦਿਆਂ ਦੇ ਬਰਾਬਰ ਪ੍ਰਸ਼ਾਦੇ ਚੱਕ ਕੇ ਗਈਆਂ ਇੰਨਾ ਜ਼ਿਆਦਾ ਇਕੱਠ ਵੱਧ ਰਿਹਾ ਹੁਣ ਤਾਂ ਘਰ ਅਸੀਂ ਲੰਗਰਾਂ ਵਾਲਿਆਂ ਤੋਂ ਲਾਈਵ ਤੁਹਾਨੂੰ ਤਾਂ ਕੀਤਾ ਇਹ ਬੰਦਿਆਂ ਨੂੰ ਨਿੱਤ ਪਤਾ ਲੱਗਦਾ ਵੀ ਆਟੇ ਦੀ ਖਪਤ ਰੋਜ਼ ਵੱਧ ਰਹੀ ਆ ਵੱਧ ਰਹੀ ਆ ਜੀ ਵੱਧ ਰਹੀ ਆ ਸਾਰਾ ਕੁਝ ਸਾਡਾ ਡਬਲ ਹੋ ਰਿਹਾ ਜਿੱਥੇ ਸਾਡਾ ਦੁੱਧ 2 ਕੁਇੰਟਲ ਲੱਗਦਾ ਸੀ ਸਾਡਾ 4 ਨੂੰ ਅੱਧ ਲੱਗਣ ਲੱਗ ਗਿਆ ਤੇ ਫਿਰ ਉਹ ਐਵੇਂ ਥੋੜਾ ਲੱਗਣ ਲੱਗ ਗਿਆ ਇਕੱਠ ਵੱਧ ਰਿਹਾ ਵੱਧ ਰਿਹਾ ਐਵੇਂ ਫਾਵਾ ਜਨਾ ਫਸੋ ਜੇ ਇਥੋਂ 10 ਟਰਾਲੀਆਂ ਜਾਂਦੀਆਂ ਤਾਂ 25 ਆਉਂਦੀਆਂ ਨੇ ਬਾਕੀ ਅਸੀਂ ਤਾਂ ਪੰਜਾਬ ਬੈਠੇ ਸਾਰੇ ਭਰਾਵਾਂ ਨੂੰ ਇੱਕੜੀ ਕਹਿੰਦੇ ਆ ਵੀ ਜਿੰਨੀਆਂ ਆਪਾਂ ਖੇਡਾਂ ਖੂਟਾ ਸਾਰਾ ਕੁਝ ਛੱਡ ਕੇ ਆਪਣਾ ਇਹ ਇੱਕ ਬਹੁਤ ਵੱਡਾ ਤੁਹਾਡਾ ਇਤਿਹਾਸ 'ਚ ਨਾਂ ਲਿਖਿਆ ਜਾਣਾ ਬਾਅਦ 'ਚ ਇੱਕ ਹਾੜੀ ਆ ਜੇ ਹੁਣ ਸਾਡਾ 2-4 ਦਿਨਾਂ ਦਾ ਕੰਮ ਨੀ ਤਾਂ ਹਾੜੀ ਲਿਆਵਾਂਗੇ ਸਾਨੂੰ ਕੋਈ ਡਰ ਨੀ ਸਰਕਾਰ ਨੇ ਸੋਚਣਾ ਵੀ ਜੇ ਆਹ ਕੁਝ ਹੋ ਜਾਣਾ ਕਿਸੇ ਨੇ ਸੋਚਣਾ ਕਿਸੇ ਸਾਡੇ ਲੀਡਰ ਨੇ ਵੀ ਨੀ ਸੋਚਣਾ ਵੀ ਆਹ ਕੁਝ ਹੋ ਜਾਣਾ ਇੰਨੇ ਕਿਸਾਨ ਇਕੱਠੇ ਹੋ ਗਏ ਅਸੀਂ ਆਪਣੀ ਕਮਿਊਨਿਟੀ ਨੂੰ ਇੰਨੀ ਰਿਸਪੈਕਟ ਦੇ ਰਿਹਾ ਉਹ ਕਹਿੰਦੇ ਵੀ ਇਹੋ ਜਿਹੇ ਹੁੰਦੇ ਜੇ ਅਸੀਂ ਪੰਜਾਬ 'ਚ ਪੈਦਾ ਹੋਏ ਹੁੰਦੇ ਜਾਂ ਰਹੇ ਹੁੰਦੇ ਅਸੀਂ ਭਾਗਾਂ ਵਾਲੇ ਹੁੰਦੇ ਨਾਲੇ ਵਿਚਾਰੇ ਖੁੱਲਣ ਹੱਲਣ ਬਾਜੀ ਵਾਲੀ ਨਹੀਂ ਹੈ ਜਿੱਥੇ ਇਸ ਸੰਘਰਸ਼ ਦੀ ਗੱਲ ਇਹਨਾਂ ਬਿੱਲਾਂ ਨੂੰ ਕਰਕੇ ਦੁਨੀਆ ਦੀ ਮੀਡੀਆ 'ਚ ਹੋ ਰਹੀ ਆ ਉੱਥੇ ਇਸ ਸੰਘਰਸ਼ ਦੀ ਗੱਲ ਇਹਦੇ ਅਨੁਸ਼ਾਸਨ ਨੂੰ ਲੈ ਕੇ ਹੋ ਰਹੀ ਆ ਉੱਥੇ ਇਸ ਸੰਘਰਸ਼ ਦੀ ਗੱਲ ਇਹਦੀ ਸ਼ਾਂਤੀ ਨੂੰ ਲੈ ਕੇ ਹੋ ਰਹੀ ਆ ਸਾਰੀ ਦੁਨੀਆ ਦਾ ਵਿਸ਼ਾ ਇਹ ਸੰਘਰਸ਼ ਕੱਲੀ ਇਹ ਜਿੱਤ ਨਹੀਂ ਲੈ ਕੇ ਜਾਊਗਾ
ਇਹ ਸੰਘਰਸ਼ਾਂ ਦੀਆਂ ਨਵੀਆਂ ਪੈੜਾਂ ਪਾ ਕੇ ਜਾਊਗਾ ਦੁਨੀਆ 'ਚ। ਇਹ ਦੁਨੀਆ ਵਾਸਤੇ ਮਿਸਾਲ ਬਣ ਰਹੇ ਸੀ। ਲੋਕ ਰੀਸ ਕਰਿਆ ਕਰਨਗੇ ਵੀ ਸ਼ਾਂਤਮਈ ਸੰਘਰਸ਼ ਲੜੋ ਜਿਵੇਂ ਪੰਜਾਬੀਆਂ ਨੇ ਲੜਿਆ ਸੀ। ਪਰਸੋਂ ਦੇ ਅਸੀਂ ਆਏ ਆ, ਗੱਡੀਆਂ ਚੜਨ ਨੂੰ ਜੀ ਨਹੀਂ ਕਰਦਾ ਇੱਥੇ, ਕਿੰਨਿਆਂ ਨੂੰ ਜੀ ਕਰਦਾ ਵੀ ਪਤਾ ਨੀ ਲੱਗਦਾ ਪਿੱਛੋਂ ਤੋਂ ਲੈ ਕੇ 15 ਕਿਲੋਮੀਟਰ ਕਦੋਂ ਮੁੱਕ ਜਾਂਦਾ। ਇੱਕ ਤੁਹਾਨੂੰ ਹੋਰ ਮਾਣ ਵਾਲੀ ਗੱਲ ਦੱਸਦੇ ਆ ਵੀ ਤੁਹਾਨੂੰ ਮਾਣ ਮਹਿਸੂਸ, ਤੁਸੀਂ ਇੱਕ ਟਰਾਈ ਕਰੋ 13 ਦਿੱਲੀ ਗੇੜਾ ਮਾਰ ਕੇ ਦੇਖੋ। ਜਦ ਤੁਸੀਂ ਹਰਿਆਣੇ ਵਾਲੇ ਸੰਧੂ ਬਾਰਡਰ ਲੰਘੇ ਆਏ, ਤੁਹਾਨੂੰ ਢਾਬਿਆਂ ਵਾਲੇ ਤੁਹਾਨੂੰ ਰਸਤੇ 'ਚ ਸਰਦਾਰ ਜੀ ਕਹਿ ਕੇ ਬੁਲਾਉਣਗੇ, ਤੁਹਾਡੇ ਰੋਟੀ ਪਾਣੀ ਦੇ ਵਿਚਾਰੇ ਬਿੱਲ ਵੀ ਨਹੀਂ ਲੈ ਰਹੇ ਹੋ ਵਿੱਚ ਬੰਦੇ, ਇੰਨੀ ਇੱਜ਼ਤ ਦੇ ਰਹੇ ਨੇ ਉਹ ਕਹਿੰਦੇ। ਇੱਥੇ ਇੱਕ ਹਰਜਿੰਦਰ ਮੁੰਡਾ ਬਾਈ ਦੱਸਦਾ ਸੀ, ਇੱਥੇ ਨਾ ਕਿਸਾਨ ਆ ਇੱਕ ਤਾਂ ਉਹ ਮੋਟਰ ਲਈ ਬੈਠਾ ਗਾ 30 ਕਿਲੋਮੀਟਰ ਵਾਰਡ ਦੇ ਘੇਰੇ 'ਚ ਫ੍ਰੀ ਪਾਣੀ ਦੇ ਰਿਹਾ। 12 ਵਜੇ ਤੱਕ ਡਿਊਟੀ ਦਿੰਦਾ, ਟੈਂਕੀਆਂ ਭਰਨ ਦੀ ਪਾਣੀ ਦੀ, ਇੱਕ ਵਾਹਣ ਵੀ ਦੇਈ ਬੈਠਾ ਇੱਥੇ। ਵਾਹਣ 10 ਕਿੱਲੇ ਨੇ ਉਹਦੇ, 10 ਕਿੱਲੇ। ਮੈਂ ਕਹਿੰਦਾ ਵੀਰੇ ਕਿਸੇ ਨੂੰ ਐਂ ਨਹੀਂ ਕਹਿੰਦਾ ਵੀ ਮੇਰੀ ਕਣਕ 'ਚ ਵੜ ਕੇ ਮੇਰੀ ਸਬਜ਼ੀ 'ਚ ਵੜ ਕੇ, ਐਡਾ ਬੰਦੇ ਦਾ ਹੌਸਲਾ ਵੱਡਾ। ਬਾਬੇ ਨਾਨਕ ਦਾ ਵੀ ਤੂੰ ਹੀ ਕਰਨੀ ਆ, ਆਪਣਾ ਕੰਮ ਲੋਹੜੀ ਚੱਕਿਆ, ਇੱਕ ਦਿਮਾਗ 'ਚ ਭਾ ਲਓ ਕੰਮ ਲੋਹੜੀ ਚੱਕ ਜਾਣਾ, ਲੋਹੜੀ ਵੀ ਜਾਵਾਂਗੇ। ਇਹ ਅੰਦੋਲਨ ਨੇ ਵੀਰੇ ਜਦ ਗੋਰੇ ਕੱਢੇ ਸੀ ਨਾ, ਇਹ ਕੋਈ ਐਂ ਨਹੀਂ ਸੀਗਾ ਵੀ ਟਾਈਮ ਬੰਨਿਆ ਗਿਆ ਸੀ, ਹਫ਼ਤੇ 'ਚ ਕਰਦੇ ਸੀ ਜਾਂ ਐਂ ਕਰਦੇ ਸੀ, ਇਹ ਮਿੱਥ ਕੇ ਨਹੀਂ ਹੁੰਦੀਆਂ ਹੁੰਦੀਆਂ ਗੱਲਾਂ। ਇਹ ਨਾ ਸੋਚੋ ਵੀ ਬੈਠੇ ਨੇ ਆ, ਤੁਸੀਂ ਜਿਹੜੇ ਬੈਠੇ ਆ ਨਾ ਮੋਦੀ ਦਾ ਬੰਦਾ ਸੀ, ਚਾਵਲ ਫੌਜ ਚੜ ਗਈ, ਪੁਲਿਸ ਚੜ ਗਈ, ਵੱਜਣ ਦੇ ਯਾਰ ਗੋਲੀਆਂ। ਇੱਕ ਗੱਲ ਜ਼ਰੂਰ ਦੇਖਿਆ ਕਰੋ, ਬਾਲਾ ਮੀਡੀਆ ਮੂਡੀਆ ਦੀ ਗੱਲ ਤੇ ਯਕੀਨ ਨਾ ਕਰਿਆ ਕਰੋ, ਜੇ ਪੰਜਾਬੀ ਆ ਜਾਂ ਅੰਗਰੇਜ਼ੀ ਆ ਕੋਈ, ਤੁਸੀਂ ਨਾ ਜਿਹੜਾ ਆਪਣੇ ਮੁੰਡੇ ਇੱਥੇ ਸਾਰੇ ਪਿੰਡਾਂ ਦੇ ਹੁੰਦੇ ਆ ਰੋਜ਼ ਲਾਈਵ, ਉਹਨਾਂ ਨੂੰ ਫੋਨ ਕਰਕੇ ਉਹਨਾਂ ਦੇ ਲਾਈਵ ਰੂਪ ਦੇਖਿਆ ਕਰੋ ਯਾਰ। ਆਪਾਂ ਉਹ ਗੁਰੂਆਂ ਦੇ ਵਾਰਸ ਆ ਜਿਹੜੇ ਜਦ ਅਨੰਦਪੁਰ ਦੇ ਕਿਲੇ ਨੂੰ ਘੇਰਾ ਪਿਆ ਸੀ, 40 ਸਿੰਘ ਵੀ ਆ ਕੇ ਦੁਬਾਰੇ ਆ ਕੇ, ਜਾਂ ਉਹਨਾਂ ਦੀਆਂ ਬੁੜੀਆਂ ਚੂੜੀਆਂ ਫੜਾ ਤੀਆਂ ਸੀ, ਦੁਬਾਰੇ ਆ ਕੇ ਲੜੇ ਸੀ। ਕਿੰਨੇ ਕਿੰਨੇ ਬੰਦਿਆਂ ਦਾ ਤੁਸੀਂ ਘਰੇ ਨਾ ਬੈਠੋ ਵੀਰੇ, 15 ਕਿਲੋਮੀਟਰ ਤਾਂ ਨਾ ਇੱਥੋਂ 15 ਤੋਂ 16 ਦੇ ਵਿੱਚ ਖੜਾ ਹੈਗਾ ਸਟੇਜ ਤੋਂ ਲੈ ਕੇ ਜਿਹੜਾ ਕਾਫਲਾ ਸਿੰਘੂ ਬਾਰਡਰ ਵਾਲਾ, ਤੇ ਇੱਕ ਜਿਵੇਂ ਨੇਮ ਹੁੰਦਾ ਆਪਣੇ ਮੁੰਡੇ 16 ਕਿਲੋਮੀਟਰ ਤੋਂ ਤੁਰ ਕੇ ਜਾ ਕੇ ਬਾਰਡਰ ਨੂੰ ਹੱਥ ਲਾ ਕੇ ਆਉਂਦੇ ਆ ਰੋਜ਼, ਪੱਕਾ ਬੰਦਾ ਹਰੇਕ ਸਟੇਜ ਤੇ ਜਾ ਰਿਹਾ। ਇੱਥੇ ਲਹਿਰ ਦਾ ਰੰਗ ਰੂਪ ਰੇਖਾ ਹੀ ਹੋਰ ਰੇਖਾ ਬਣ ਚੁੱਕੀ ਆ, ਤੁਸੀਂ ਆ ਕੇ ਯੂਨੀਵਰਸਲ ਸਟੇਜ ਹੋ ਗਈ ਆ, ਇਹਦੇ ਕਿਸਾਨ ਇਕੱਲਾ ਕਿਸਾਨ ਨਹੀਂ ਹਰੇਕ ਵਰਗ ਦਾ ਬੰਦਾ ਆ ਕੇ ਦੁੱਖ ਤੋੜ ਰਿਹਾ ਆਪਦਾ। ਇੱਕ ਭਰਾਵਾ ਹੋਰ ਹੱਥ ਜੋੜ ਕੇ ਬੇਨਤੀ, ਜੇ ਕਿਸੇ ਨੇ ਸੇਵਾ ਪਹੁੰਚਾਉਣੀ ਆ ਡਿਗਰੀ ਬਾਰਡਰ ਦੇ ਸੇਵਾ ਜ਼ਰੂਰ ਵੱਧ ਪਹੁੰਚਾਓ, ਉੱਥੇ ਸੇਵਾ ਅੱਜ ਵੀ ਬਾਰਡਰ ਤੇ ਜਾ ਕੇ ਆਏ ਆ, ਡਿਗਰੀ ਬਾਰਡਰ ਦੇ ਸੇਵਾ ਪਹੁੰਚਾਓ, ਉੱਥੇ 35 ਕਿਲੋਮੀਟਰ 'ਚ ਕਾਫਲਾ ਖੜਾ ਆਪਣਾ। ਵੀਰੇ ਇੱਕ ਸਭ ਤੋਂ ਵੱਡੀ ਸੇਵਾ ਹੋਊਗੀ ਜੇ ਉੱਧਰ ਵੀ ਤੁਸੀਂ ਪਹੁੰਚਾ ਰਹੇ ਹੋ, ਜਿਹੜੀਆਂ ਇੱਕ 1700 ਦੀਆਂ ਭੱਠੀਆਂ ਹੁੰਦੀਆਂ ਦੇਸੀ ਭੱਠੀਆਂ ਪਾਣੀ ਗਰਮ ਕਰਨ ਵਾਲੀਆਂ, ਉਹ ਭੱਠੀਆਂ ਜ਼ਰੂਰ ਪਹੁੰਚਾਓ, ਨਾਲੇ ਤਾਂ ਉਹ ਸੇਕਣ ਦਾ ਕੰਮ ਦਿੰਦੇ ਨੇ, ਨਾਲੇ ਬਜ਼ੁਰਗਾਂ ਨੂੰ ਸਵੇਰੇ ਗਰਮ ਪਾਣੀ ਮਿਲਦਾ, ਨਹਾਉਣ ਧੋਣ ਦਾ ਸੌਖਾ। ਨਾਲੇ ਹਰਜਿੰਦਰ ਐਂ ਦੱਸ ਤੂੰ ਲੰਗਰ ਦਾ ਤੁਸੀਂ ਚਲਾ ਰਹੇ ਹੋ ਕੰਮ, ਕੀ ਸਮੱਸਿਆ ਆ ਰਹੀ ਹੈ, ਸਾਰਿਆਂ ਨੂੰ ਸੋਡੇ ਵਾਲੀ ਸਮੱਸਿਆ ਆਊਗੀ। ਦੇਖੋ ਵੀਰੇ ਹਜੇ ਤੱਕ ਕੋਈ ਅਸੀਂ ਕੋਈ ਉਹ ਨਹੀਂ ਕਹਿ ਸਕਦੇ ਵੀ ਵੱਡੀ ਸਮੱਸਿਆ ਕਿਹੜੀ ਕਿਹੜੀ, ਲਿਖਦਾ ਪਾਣੀ, ਪਾਣੀ ਜ਼ਰੂਰ ਲੈ ਕੇ ਆਵੋ, ਪਾਣੀ ਦੀਆਂ ਲੈ ਕੇ ਆਵੋ, ਜੇ ਲੈ ਕੇ ਆਉਣੀ ਵੱਡੀਆਂ ਬੋਤਲਾਂ ਨਾਲ ਛੋਟੀਆਂ ਲੈ ਕੇ ਆਵੋ, ਕਿਉਂਕਿ ਵੇਸਟੇਜ ਵੀ ਨਾ ਹੋਵੇ। ਇੱਕ ਲੰਗਰ ਵੇਸਟੇਜ ਦੀ ਜ਼ਰੂਰ, ਅੱਜ ਮੈਨੂੰ ਹਰਜੀਤ ਹਰਮਨ ਬਾਈ ਦਾ ਵੀ ਫੋਨ ਆਇਆ ਤੜਕੇ, ਉਹ ਕਹਿੰਦਾ ਜੇ ਅੱਜ ਉਹ ਚਲੇ ਗਏ ਪਿੰਡ ਨੂੰ ਵੀ ਤੁਸੀਂ ਜੇ ਬੋਲੇ ਤਾਂ ਇਹ ਜ਼ਰੂਰ ਦੱਸਿਓ ਵੀ ਵੇਸਟ ਨਾ ਕਰੋ ਲੰਗਰ, ਆਪਾਂ ਢਿੱਡ ਭਰਨ ਵਾਲੇ ਹਾਂ ਹਰੇਕ ਦਾ, ਆਪਣੀ ਕੌਮ ਇੱਥੇ ਘਰਾਂ 'ਚ ਲੰਗਰ ਵੀ ਭੇਜ ਰਹੀ ਆ, ਉਹ ਜਾਣ ਦਿਓ, ਆਪ ਨਾ ਸਿੱਟੋ, ਜਿੰਨਾ ਖਾਣਾ ਉਨਾ ਹੀ ਪਵਾਓ, ਲੰਗਰ ਦੀ ਬੇਇੱਜ਼ਤੀ ਨਾ ਕਰੀਏ, ਬੇਅਦਬੀ ਨਾ ਕਰੀਏ ਆਪਾਂ ਲੰਗਰ ਦੀ, ਇਹ ਗੱਲ ਜ਼ਰੂਰ ਧਿਆਨ 'ਚ ਰੱਖੋ। ਇੱਕ ਗੈਸ ਬਾਰੇ ਹਰਜਿੰਦਰ ਦੱਸ ਮੜਾ ਜਿਹਾ। ਹਾਂਜੀ, ਇੱਕ ਵੀਰੇ ਇੱਥੇ ਗੈਸ ਦੀ ਪ੍ਰੋਬਲਮ ਬਹੁਤ ਹੁੰਦੀ ਆ, ਕੱਲ੍ਹ ਮੈਂ ਕੱਲ੍ਹ ਦੀ ਗੱਲ ਦੱਸਦਾ, ਜਿੱਥੇ ਇੰਨੇ ਇੰਨੇ ਵੱਡੇ ਵੱਡੇ ਸੇਵਾਦਾਰ ਨੇ ਇੱਥੇ, ਇਹ ਜਿਹੜੇ ਸਾਰਾ ਕੁਛ ਮਿਲ ਗਿਆ, ਮੈਂ ਕਹਿੰਦਾ 1 ਰੁਪਏ ਦੀ ਚੀਜ਼ ਤੋਂ ਲੈ ਕੇ9 ਵਜੇ ਤੋਂ ਰਾਤ ਨੂੰ 1 ਵਜੇ ਤਾਂ ਨਹੀਂ ਖੁੱਲਦਾ, ਬਿਨਾਂ ਕੱਟ ਤੋਂ ਬਾਹਲਾ ਵੱਧ ਰਿਹਾ, ਨਜਾਇਜ਼ ਇਕੱਠ ਵੱਧ ਰਿਹਾ ਯਾਰ।
जवाकां देखो कि जट जट बैठे सारा वाह वाह मोदी ने फौजी भरा भी मैदान च आ गए बहुत वधिया संघर्ष चल रहा लोहड़ी तक काम हरियाणे तो खड़े ने हरियाणा बन के खड़ गया बापू हरियाणा बंदा भरा नहीं है जिथे बंदा पसीना पाऊगा गर्द कर देंगे लीडर ही कोई बच्चा बच्चा है तो कह दिया हमारे प्यो शहीद हो गए भुखे तो नहीं मरना है भुखे मरनो यार लड़के मरांगे सी एडी केड़ी गल बापू को जान दी है संभावना टिकरी बॉर्डर ते समान पहुंचाओ जरूर वध तो वध जिन्ना हो सकदा टिकरी नूं समान लेके जाओ वंड छको दा हुक्का इत्थे सांझी वालता दी गल हुंदी इत्थे रोज जित जांगे हजे पंजाबी हजे भी घर च बैठे गेड़ा मार के देखो अंदर ला जे ना जनून जा गया नौ बिटा दो अपनी कौम ने पहला होके शुरुआत आ जाओ।